भाई गुरशरण सिंह जी लुधियाना वालियां दी रस भिन्नी आवाज विच हर वेले कथा कीर्तन अते सिमरन दा आनंद मानन लई भाई गुरशरण सिंह जी ऑफिशियल चैनल YouTube नू सब्सक्राइब करो अते नवे कीर्तन वीडियोस लई बेल आइकन नू जरूर दबाओ अते ऑल नू सिलेक्ट करो। इस नाल हर नवे वीडियो दा नोटिफिकेशन आप जी दे मोबाइल ते आएगा, फिर तुसी उस दा आनंद माण सकदे हो। अदास किसी शहर च गया सी, ਉੱਥੇ ਮੈਨੂੰ ਕੋਈ ਗੁਰਮੁਖ ਪਿਆਰਾ ਮਿਲਣ ਲਈ ਆਇਆ। ਜਿੱਥੇ ਅਸੀਂ ਰੁਕੇ ਹੋਏ ਸੀ ਕੋਈ ਗੁਰਮੁਖ ਪਿਆਰਾ ਆਇਆ। ਉਹ LIC ਦੇ ਵਿੱਚ ਬ੍ਰਾਂਚ ਮੈਨੇਜਰ ਸੀ, ਬ੍ਰਾਂਚ ਮੈਨੇਜਰ। ਕਹਿੰਦੇ ਜੀ ਤੁਹਾਡੀਆਂ ਟੇਪਾਂ ਸੁਣੀਆਂ, ਤੁਸੀਂ ਦੱਸਿਆ LIC ਦਾ ਕੰਮ ਹੈ ਇੱਦਾਂ। ਕਹਿੰਦੇ ਦੱਸੋ ਕੋਈ ਅੱਜ ਦੇ ਸਮੇਂ 'ਚ ਗੁਰੂ ਨਾਨਕ ਦਾ ਕੋਈ ਚਮਤਕਾਰ। ਅੱਜ ਦੇ ਸਮੇਂ 'ਚ ਆਪਾਂ ਬੈਠੇ ਸੀਗੇ, ਗੁਰੂ ਨਾਨਕ ਦਾ ਚਮਤਕਾਰ। ਪਹਿਲੇ ਗੱਲ ਇੱਦਾਂ ਚੱਲਦੀ ਰਹੀ ਕਿ ਬਈ ਮੈਂ ਸੁਣਿਆ ਤੁਸੀਂ LIC ਦੇ ਵਿੱਚ ਕੰਮ ਇੱਦਾਂ ਇੱਦਾਂ, ਫਿਰ ਚਲੋ ਗੁਰਮਤ ਦੀ ਗੱਲ ਸ਼ੁਰੂ ਹੋ ਗਈ ਤੇ ਗੁਰਮਤ ਦੀ ਗੱਲ ਵਿੱਚੋਂ ਆ ਗਿਆ। ਕਹਿੰਦੇ ਅੱਜ ਦੇ ਸਮੇਂ 'ਚ ਗੁਰੂ ਨਾਨਕ ਦਾ ਚਮਤਕਾਰ। ਮੈਂ ਕਿਹਾ ਤੈਨੂੰ ਹੋਰਾਂ ਦੀ ਗੱਲ ਸਮਝਾਵਾਂਗਾ ਸੁਣਾਵਾਂਗਾ, ਤੈਨੂੰ ਸਮਝ ਨਹੀਂ ਆਉਣੀ। ਮੈਂ ਕਿਹਾ ਲੈ ਤੈਨੂੰ ਗੁਰੂ ਨਾਨਕ ਦਾ ਚਮਤਕਾਰ ਇੱਕ ਸੁਣਾ ਦਿੰਦਾ, ਦਿਖਾ ਵੀ ਦਿੰਦਾ। ਕਹਿੰਦੇ ਜੀ ਦੱਸੋ। ਮੈਂ ਕਿਹਾ ਮੈਨੂੰ ਇੱਕ ਗੱਲ ਦੱਸੋ ਸਿੰਘ ਸਾਹਿਬ, ਤੁਸੀਂ LIC ਦੇ ਵਿੱਚ ਹੋ, ਵੱਡੀ ਪੋਸਟ 'ਚ ਹੋ। ਕਹਿੰਦੇ ਹਾਂਜੀ। ਮੈਂ ਕਿਹਾ ਇੱਕ ਏਜੰਟ ਕਿੰਨੇ ਸਾਲ ਆਪਣੇ ਬ੍ਰਾਂਚ 'ਚ ਨਾ ਜਾਵੇ ਤੇ ਉਹਦਾ ਕੰਮ ਚੱਲਦਾ ਰਹੇ। ਇੱਕ ਏਜੰਟ ਕਿੰਨੇ ਸਾਲ ਆਪਣੇ ਬ੍ਰਾਂਚ 'ਚ ਨਾ ਜਾਵੇ ਤੇ ਉਹਦਾ ਕੰਮ ਚੱਲਦਾ ਰਹੇ। ਕਹਿੰਦੇ ਜੀ ਇਹ ਵੈਸੇ ਪੋਸੀਬਲ ਨਹੀਂ ਹੈ, ਉਹਨੂੰ ਜਾਣਾ ਹੀ ਪਏਗਾ, ਕਦੇ ਨਾ ਕਦੇ ਜਾਣਾ ਪਏਗਾ। ਸਾਲ 'ਚ ਭਾਵੇਂ 2 ਗੇੜੇ ਮਾਰੇ, ਪੂਰੇ ਸਾਲ 'ਚ 4 ਗੇੜੇ ਮਾਰੇ, 5 ਮਾਰੇ, ਪਰ ਮਾਰਨੇ ਪੈਣਗੇ। ਭਾਵੇਂ 2 ਹੀ ਮਾਰੇ, ਮਾਰਨੇ ਪੈਣਗੇ। ਇਹ ਨਹੀਂ ਹੋ ਸਕਦਾ ਮਾਰੇ ਨਾ, ਉਹਨੂੰ ਕਿਸੇ ਨਾ ਕਿਸੇ ਕੰਮ ਲਈ, ਭਾਵੇਂ ਕੋਈ ਮੈਚੋਰਿਟੀ ਕੇਸ ਹੈ, ਭਾਵੇਂ ਡੈਥ ਕੇਸ ਹੈ, ਭਾਵੇਂ ਕੋਈ ਹੈ, ਭਾਵੇਂ ਲੋਨ ਕੇਸ, ਕਿਤੇ ਨਾ ਕਿਤੇ ਉਹਨੂੰ ਜਾਣਾ ਪੈਂਦਾ ਹੀ। ਮੈਂ ਕਿਹਾ ਜੀ 2007 ਤੋਂ ਲੈ ਕੇ ਉਦੋਂ 2018 ਦੀ ਗੱਲ ਮੈਂ ਕਰ ਰਿਹਾ, 2018 ਮੈਂ ਕਿਹਾ ਗੁਰਮੁਖ ਹੋ ਗਈ ਜੀ। 2007 ਤੋਂ ਲੈ ਕੇ 18 ਤਕਰੀਬਨ 11-11.5 ਸਾਲ, ਠੀਕ ਹੈ ਜੀ। ਮੈਂ ਕਿਹਾ ਗੁਰਮੁਖੋ ਉਹ ਦਫ਼ਤਰ ਦੇਖਣਾ ਤਾਂ ਇੱਕ ਪਾਸੇ ਰਹਿ ਗਿਆ, ਮੈਨੂੰ ਤਾਂ ਇਹ ਵੀ ਨਹੀਂ ਪਤਾ ਉਹ ਮੇਰੇ LIC ਦੇ ਦਫ਼ਤਰ ਦੀ ਪੌੜੀਆਂ ਕਿੱਥੋਂ ਚੜ੍ਹਦੀਆਂ ਨੇ। ਆਖੋ ਸਤਨਾਮ ਹਾਂਜੀ, ਉਹ ਪੌੜੀਆਂ ਕਿੱਥੋਂ ਚੜ੍ਹਦੀਆਂ ਨੇ ਮੈਨੂੰ ਤਾਂ ਆ ਵੀ ਨਹੀਂ ਪਤਾ। ਦਫ਼ਤਰ 'ਚ 11.5 ਸਾਲ ਹੋ ਗਏ, ਮੈਨੂੰ ਪਤਾ ਹੀ ਨਹੀਂ ਦਫ਼ਤਰ ਹੈ ਕਿੱਥੇ ਤੇ ਮੈਂ ਗਿਆ ਹੀ। ਕਹਿੰਦੇ ਜੀ ਇੰਪੋਸੀਬਲ, ਇਹ ਕਿੱਦਾਂ ਹੋ ਸਕਦਾ। ਮੈਂ ਕਿਹਾ ਮੈਂ ਝੂਠ ਨਹੀਂ ਬੋਲ ਰਿਹਾ, ਤੁਸੀਂ ਕਿਹਾ ਸੀ ਨਾ ਗੁਰੂ ਨਾਨਕ ਦਾ ਕੋਈ ਕੌਤਕ। ਮੈਂ ਕਿਹਾ ਆ ਹੈ ਗੁਰੂ ਨਾਨਕ ਦਾ ਕੌਤਕ, ਜੇ ਗੁਰੂ ਚਾਹਣ ਨਾ, ਗੁਰੂ ਚਾਹਣ ਤੇ ਬੈਠੇ ਬਿਠਾਏ, ਬੈਠੇ ਬਿਠਾਏ ਤੁਹਾਡੇ ਸਾਰੇ ਕਾਰਜ ਰਾਸ ਕਰ ਸਕਦੇ ਨੇ। ਆਖੋ ਸਤਨਾਮ। ਕਰਮਾਂ ਵਾਲਿਓ ਮੈਨੂੰ ਅੱਜ ਵੀ ਨਹੀਂ ਪਤਾ, ਮੇਰਾ ਦਫ਼ਤਰ ਮੈਨੂੰ ਇੰਨਾ ਪਤਾ ਧਿਆਨ ਸਿੰਘ ਕੰਪਲੈਕਸ ਹੈ ਜਿਹੜੀ ਬਿਲਡਿੰਗ ਹੈਗੀ ਹੈ ਸਾਡੀ ਲੁਧਿਆਣੇ, ਪਰ ਸਾਧ ਸੰਗਤ ਕਿੱਥੋਂ ਪੌੜੀਆਂ ਚੜ੍ਹਦੀਆਂ ਕਿੱਥੇ। ਆਪੇ ਪਾਤਸ਼ਾਹ ਨੇ ਸਿੰਘ ਦਿੱਤੇ ਨੇ, ਆਪੇ ਕੰਮ ਹੋ ਰਹੇ, ਆਪੇ ਸਭ ਕੁਝ। ਹਰ 15 ਦਿਨ ਬਾਅਦ ਗੁਰਦੇਵ ਜੀ ਬੈਂਕ ਦੇ ਪੈਸੇ ਪਵਾਈ ਜਾਂਦੇ। ਉਹਨੇ ਅਗਲਾ ਸਵਾਲ ਕੀਤਾ, ਕਹਿੰਦੇ ਫਿਰ ਇਹ ਜਿਹੜੀ ਸੰਗਤ ਦੀ ਮਾਇਆ ਆਉਂਦੀ ਇਹ ਫਿਰ ਸਾਰੀ ਸੇਵਾ 'ਚ ਲੱਗ, ਸਾਰੀ ਸੇਵਾ 'ਚ ਲੱਗ। ਮੈਂ ਕਿਹਾ ਸਰਦਾਰ ਸਾਹਿਬ ਇਸੀ ਕਰਕੇ ਹੀ ਤਾਂ ਗੁਰੂ ਨਾਨਕ ਖੁੱਲਾ ਦੇ ਰਹੇ ਨੇ। ਮੈਂ ਕਿਹਾ ਮੈਨੂੰ ਇੱਕ ਗੱਲ ਦੱਸੋ, ਤੁਹਾਡਾ ਇੱਕ ਨੌਕਰ ਹੋਵੇ, ਸੁਣਿਓ ਧਿਆਨ ਦੇ ਨਾਲ, ਮੈਂ ਕਿਹਾ ਤੁਹਾਡਾ ਇੱਕ ਨੌਕਰ ਹੋਵੇ, ਉਹਨੂੰ ਤੁਸੀਂ ਕੈਸ਼ ਕਾਊਂਟਰ ਤੇ ਬਿਠਾਇਆ ਹੋਇਆ, ਲੱਖਾਂ ਰੁਪਏ ਦਾ ਤੁਹਾਡਾ ਕੈਸ਼ ਕਾਊਂਟਰ ਹੈ, ਲੱਖਾਂ ਰੁਪਏ ਦਾ ਕੈਸ਼ ਕਾਊਂਟਰ, ਧਿਆਨ ਨਾਲ ਸੁਣਿਓ, ਲੱਖਾਂ ਰੁਪਏ ਆ ਰਹੇ ਨੇ ਜਾ ਰਹੇ ਨੇ। ਹੁਣ ਕਿਤੇ ਨਾ ਕਿਤੇ ਸ਼ੱਕ ਰਹਿੰਦਾ ਉਸ ਬੰਦੇ ਦੇ ਉੱਪਰ ਕਿ ਵਾਹਿਗੁਰੂ ਨਾ ਕਰੇ ਕੋਈ ਹਿਸਾਬ ਕਿਤਾਬ, ਲੱਖਾਂ ਰੁਪਏ ਆ ਰਹੇ ਜਾ ਰਹੇ। ਹੁਣ ਉਸ ਬੰਦੇ ਦੀ ਤਨਖਾਹ ਮੰਨ ਲਓ 20,000, ਤੁਸੀਂ ਉਹਨੂੰ 20,000 ਦੇ ਨਾਲ ਉਹਦੇ ਬੱਚੇ ਦੀ ਪੜ੍ਹਾਈ ਦੀ ਫੀਸ ਦੇ, ਧੀ ਦਾ ਜਿਹੜਾ ਵਿਆਹ ਦਾ ਖਰਚਾ ਸਾਰਾ ਕਰ, ਕੋਈ ਦੁੱਖ ਸੁੱਖ ਉਹਦੇ ਘਰ ਆ ਦੇ ਤਾ ਉਹ ਦੇ ਤਾ, 5-7 ਦਿਨਾਂ ਬਾਅਦ 10 ਦਿਨਾਂ ਬਾਅਦ ਉਹਨੂੰ 2-4,000 ਫੜਾ ਤਾ, ਆ ਲੈ ਫੜ ਲੈ ਖਰਚੀ ਕਰ ਲਈ। ਉਹਨੂੰ ਭਰੇ ਤੇ ਭਰੀ ਜਾ ਰਹੇ ਹੋ, ਭਰੇ ਤੇ ਭਰੀ ਜਾ ਰਹੇ। ਇੱਕ ਦਿਨ ਆਇਆ ਉਹ ਤੁਹਾਨੂੰ ਕਹਿਣ ਲੱਗਾ ਕਿ ਸਰਦਾਰ ਸਾਹਿਬ ਹੁਣ ਬਸ ਕਰੋ,
ਭਈ 20,000 ਤਾਂ ਨਾਂ ਦੀ ਤਨਖਾਹ, ਪਤਾ ਨਹੀਂ ਕਿਤਨਾ ਕੁ ਤੁਸੀਂ ਮੈਨੂੰ ਦੇ ਰਹੇ ਹੋ, ਕਿਤਨਾ ਕੁ ਦੇ ਦਿੰਦੇ ਹੋ, ਭਈ ਹਰ ਵੇਲੇ ਮੇਰੀਆਂ ਜੇਬਾਂ ਭਰੀਆਂ ਰਹਿੰਦੀਆਂ ਜੋ ਤੁਸੀਂ ਸੌਗਾਤ ਦਿੰਦੇ ਹੋ, ਮੇਰੇ ਘਰ ਤੋਹਫਿਆਂ ਦੇ ਨਾਲ ਭਰੇ, ਮੈਨੂੰ ਤੁਸੀਂ ਘਰ ਵੀ ਲੈ ਕੇ ਦਿੱਤਾ ਹੋਇਆ, ਕਿਰਾਇਆ ਵੀ ਨਹੀਂ ਲੈਂਦੇ ਉਹਦਾ, ਮੈਨੂੰ ਆਉਣ ਜਾਣ ਲਈ ਗੱਡੀ ਵੀ ਦਿੱਤੀ ਹੋਈ ਹੈ, ਇੰਨਾ ਕੁਝ ਤੁਸੀਂ ਮੇਰੇ ਲਈ ਕਰ ਰਹੇ ਹੋ। ਮੈਂ ਕਿਹਾ ਸਰਦਾਰ ਸਾਹਿਬ ਸੱਚ ਦੱਸਿਓ ਕਿ ਉਹ ਬੰਦਾ ਬੇਈਮਾਨੀ ਕਰ ਸਕਦਾ ਹੈ? ਆਖੋ ਸਤ ਕਿ ਉਹ ਬੰਦਾ ਬੇਈਮਾਨੀ ਕਰ ਸਕਦਾ? ਕਹਿੰਦਾ ਜੀ ਕਦੇ ਨਹੀਂ ਕਰ ਸਕਦਾ। ਮੈਂ ਕਿਹਾ ਬਸ ਗੁਰੂ ਨਾਨਕ ਨੇ ਵੀ ਇਹੀ ਖੇਡ ਖੇਡੀ। ਗੁਰੂ ਨਾਨਕ ਸਾਹਿਬ ਨੇ ਇੰਨਾ ਕੁ ਦੇਤਾ, ਗੱਡੀਆਂ ਦੇ ਦਿੱਤੀ, ਮਹਿਲ ਮਾੜੀਆਂ ਦੇ ਦਿੱਤੀ, ਬੈਂਕ ਬੈਲੈਂਸ ਦਿੱਤੇ ਨੇ, ਭਰੇ ਤੇ ਭਰੀ ਜਾ ਰਹੇ ਨੇ, ਭਰੇ ਤੇ ਭਰੀ ਜਾ ਰਹੇ ਨੇ। ਗੁਰੂ ਨਾਨਕ ਇਹ ਕਹਿੰਦੇ ਨੇ ਕਿ ਜਿਹੜੀ ਆਹ ਮਾਇਆ ਆ ਰਹੀ ਹੈ ਮੇਰੇ ਬੱਚਿਆ, ਇੱਥੇ ਸੰਗਤ ਦੀ ਮਾਇਆ ਵੱਲ ਤੇਰੀ ਨਿਗਾਹ ਨਾ ਜਾਏ, ਸੰਗਤ ਦੀ ਮਾਇਆ ਵੱਲ ਨਿਗਾਹ ਨਾ ਜਾਏ, ਤੈਨੂੰ ਮਾਇਆ ਚਾਹੀਦੀ, ਭਰੇ ਤੇ ਮੈਂ ਤੈਨੂੰ ਭਰਾਂਗਾ। ਆਖੋ ਸਤਨਾਮ। ਭਰੇ ਸ੍ਰੀ ਅਕਾਲ। ਔਰ ਮੈਂ ਡਰ ਕੇ ਕਹਿ ਰਿਹਾ, ਆਪਣੇ ਆ ਸਿੰਘਾਂ ਨੂੰ ਵੀ ਮੈਂ ਗੱਲ ਦੱਸੀ, ਮੈਂ ਕਿਹਾ ਆਹ ਜਿਹੜਾ 10 ਰੁਪਏ ਵੀ ਨੇ ਨਾ ਸੰਗਤ ਦੇ, 10 ਰੁਪਏ ਜ਼ਹਿਰ ਨੇ ਸਾਡੇ, ਜ਼ਹਿਰ। ਅਗਰ ਇਹ 10 ਰੁਪਏ ਵੀ ਘਰ ਵਰਤੇ ਜਾਣਗੇ, ਪਤਾ ਨਹੀਂ ਕਿੱਦਾਂ ਨਿਕਲਣਗੇ, ਕਿੱਦਾਂ ਨਿਕਲਣਗੇ। ਜੇ ਗੁਰੂ ਨਾਨਕ ਭਰ ਰਹੇ ਨੇ ਤੇ ਸਾਧ ਸੰਗਤ ਲਗਾਈ ਕਿਉਂ ਜਾਏਗੀ? ਵੱਡੀ ਆਰਗਨਾਈਜੇਸ਼ਨ ਦਾ ਕੋਈ ਵੱਡਾ ਚੀਫ ਹੋਵੇ, ਸਾਧ ਸੰਗਤ ਵੱਡੀ ਆਰਗਨਾਈਜੇਸ਼ਨ, ਤੇ ਉਹ ਜਿਹੜਾ ਆਰਗਨਾਈਜੇਸ਼ਨ ਦੇ ਮਾਲਕ ਹੁੰਦੇ ਨੇ ਉਹ ਆਪਣੇ ਜਿਹੜਾ ਵੱਡਾ ਇੰਪਲੋਈ ਹੁੰਦਾ ਨਾ ਉਹਨੂੰ ਸਭ ਕੁਝ ਦਿੰਦੇ ਨੇ, ਭਰ ਕੇ ਰੱਖਦੇ ਨੇ, ਗੱਡੀਆਂ ਵੀ ਬੰਗਲਾ ਵੀ ਸਭ ਕੁਝ ਦਿੰਦੇ ਨੇ, ਤੁਰਿਆ ਰਹਿ। ਬਸ ਬਦਲੇ ਵੱਟੇ ਇੱਕ ਚੀਜ਼ ਮੰਗਦੇ ਨੇ, ਇਮਾਨਦਾਰੀ। ਆਖੋ ਸਤਨਾਮ। ਅਗਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੈ ਤਾਂ ਲਾਈਕ ਕਰੋ ਅਤੇ ਅੱਗੇ ਸ਼ੇਅਰ ਜ਼ਰੂਰ ਕਰੋ ਜੀ।